ਭਾਵੇਂ ਅੱਜ ਦੇ ਸਮੇਂ ਡਿਪਲੋਮੈਸੀ ਨਾਲ ਦੂਸਰੇ ਦੇਸ਼ਾਂ ਤੇ ਕਬਜ਼ਾ ਕਰਨ ਦਾ ਟ੍ਰੈਂਡ ਕਾਫੀ ਵੱਧ ਰਿਹਾ ਹੈ, ਫਿਰ ਵੀ ਰਸ਼ੀਆ ਅਤੇ ਯੂਕਰੇਨ ਵਿੱਚ ਹੋ ਰਹੀਆਂ ਲੜਾਈਆਂ ਨੇ ਟ੍ਰੈਡੀਸ਼ਨਲ ਲੜਾਈ ਦੇ ਤਰੀਕਿਆਂ ਨੂੰ ਅਜੇ ਤੱਕ ਜਿੰਦਾ ਰੱਖਿਆ ਹੋਇਆ ਹੈ। ਤਾਂ ਅੱਜ ਅਜਿਹੀ ਹੀ ਇੱਕ ਵੀਅਰਡ ਵਾਰ ਬਾਰੇ ਗੱਲ ਕਰਾਂਗੇ, ਜਿਸ ਵਿੱਚ ਸਾਈਜ਼ ਦੇ ਹਿਸਾਬ ਨਾਲ ਛੋਟੀ ਦਿਸਣ ਵਾਲੀ ਕੰਟਰੀ ਇਜ਼ਰਾਈਲ ਨੇ ਬੁਲੰਦ ਹੌਸਲਿਆਂ ਕਰਕੇ ਅਰਬ ਦੀਆਂ ਪਾਵਰਫੁਲ ਕੰਟਰੀਜ਼ ਨੂੰ ਹਾਰ ਦਿਖਾਈ, ਜਿਸ ਨੂੰ ਦੁਨੀਆ 6 ਡੇਜ਼ ਵਾਰ ਨਾਲ ਵੀ ਜਾਣਦੀ ਹੈ। ਕਿਵੇਂ ਦੂਸਰੀਆਂ ਅਰਬ ਕੰਟਰੀਜ਼ ਨੇ ਇਜ਼ਰਾਈਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਅਤੇ ਇਸ ਲੜਾਈ ਦੇ ਕਨਸੀਕੁਐਂਸਸ ਨੂੰ ਜਾਣਨ ਦੇ ਲਈ ਤੁਹਾਨੂੰ ਇਸੇ ਵੀਡੀਓ ਦਾ ਪਾਰਟ 1 ਦੇਖਣਾ ਪਵੇਗਾ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਦਿੱਤਾ ਹੋਇਆ ਹੈ। ਸੋ ਇਹ ਵੀਡੀਓ ਦੇਖਣ ਤੋਂ ਪਹਿਲਾਂ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਇਸੇ ਵੀਡੀਓ ਦਾ ਪਾਰਟ 1 ਪਹਿਲਾਂ ਜ਼ਰੂਰ ਦੇਖੋ। ਤਾਂ ਅਸੀਂ ਗੱਲ ਕਰ ਰਹੇ ਸੀ ਕਿ ਇਜ਼ਰਾਈਲ ਕੋਲ ਸਿਰਫ 2 ਹੀ ਰਾਹ ਬਚੇ ਸੀ, ਡੂ ਔਰ ਡਾਈ। ਪਰ ਇਜ਼ਰਾਈਲ ਦੀ 에ਅਰ ਫੋਰਸ ਨੇ ਹਾਰ ਨਾ ਮੰਨਣ ਦਾ ਡਿਸੀਜਨ ਲਿਆ। 에ਅਰ ਫੋਰਸ ਦੇ ਜਾਂਬਾਜ਼ ਪਾਇਲਟਸ ਨੇ ਅਜਿਹੀ ਇਨਸਪੀਰੇਸ਼ਨ ਦਿੱਤੀ ਕਿ ਦੂਸਰੀਆਂ ਅਰਬ ਕੰਟਰੀਜ਼ ਦੇ ਵਿੱਚ ਮਾਹੌਲ ਕਾਫੀ ਖੌਫਨਾਕ ਬਣ ਗਿਆ। ਤਾਂ ਜਿਵੇਂ ਹੀ ਇਜਿਪਟ ਨੇ ਸਾਰੇ ਰਸਤੇ ਬੰਦ ਕਰ ਦਿੱਤੇ, ਆਪਣੇ ਬਚਾਅ ਲਈ ਇਜ਼ਰਾਈਲੀ 에ਅਰ ਫੋਰਸ ਨੇ ਆਪਰੇਸ਼ਨ ਮੌਕਿਡ ਜਾਂ ਆਪਰੇਸ਼ਨ ਫੋਕਸ ਡਿਕਲੇਅਰ ਕੀਤਾ। ਇਹ ਆਪਰੇਸ਼ਨ ਐਜ਼ਰਵਿਜ਼ਮੈਨ ਦੇ ਕ੍ਰੀਏਟਿਵ ਬ੍ਰੇਨ ਦਾ ਆਈਡੀਆ ਸੀ। ਐਜ਼ਰਵਿਜ਼ਮੈਨ ਇਜ਼ਰਾਈਲ ਦੇ ਫਾਰਮਰ ਪ੍ਰੈਜ਼ੀਡੈਂਟ ਸੀ, ਜੋ ਕਿ 1993 ਵਿੱਚ ਪਹਿਲੀ ਵਾਰ ਅਤੇ 1998 ਦੇ ਵਿੱਚ ਦੂਸਰੀ ਵਾਰ ਪ੍ਰੈਜ਼ੀਡੈਂਟ ਇਲੈਕਟ ਹੋਏ। ਪ੍ਰੈਜ਼ੀਡੈਂਸੀ ਤੋਂ ਪਹਿਲਾਂ ਉਹ ਇਜ਼ਰਾਈਲੀ 에ਅਰ ਫੋਰਸ ਦੇ ਕਮਾਂਡਰ ਅਤੇ ਮਿਨਿਸਟਰ ਆਫ ਡਿਫੈਂਸ ਸਨ। ਸੋ ਆਪਰੇਸ਼ਨ ਫੋਕਸ ਦੀ ਖਾਸੀਅਤ ਇਹ ਸੀ ਕਿ ਇਜਿਪਟ ਦੇ 에ਅਰਕ੍ਰਾਫਟਸ ਨੂੰ ਗਰਾਊਂਡ ਤੇ ਹੀ ਡਿਸਟਰੋਏ ਕਰਨ ਦਾ ਫੈਸਲਾ ਕੀਤਾ ਗਿਆ, ਕਿਉਂਕਿ ਇੱਕ 에ਅਰਕ੍ਰਾਫਟ ਜ਼ਮੀਨ ਤੇ ਹੁੰਦਿਆਂ ਹਰ ਪੱਖੋਂ ਜ਼ੀਰੋ ਹੁੰਦਾ ਹੈ। ਜਿਵੇਂ ਕਿ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ ਕਿ ਇਜ਼ਰਾਈਲ ਦੇ ਇਸ ਦੇ ਨੇਬਰਿੰਗ ਕੰਟਰੀਜ਼ ਨਾਲ ਕਨਫਲਿਕਟ ਚੱਲਦੇ ਹੀ ਰਹੇ। ਇਸੇ ਦੌਰਾਨ ਇਜ਼ਰਾਈਲ ਵੀ ਇਜਿਪਟ ਦੀ ਖੂਫੀਆ ਜਾਣਕਾਰੀ ਇਕੱਠੀ ਕਰਦਾ ਰਿਹਾ। ਇੰਟਰਸਟਿੰਗ ਗੱਲ ਇਹ ਹੈ ਕਿ ਇਜ਼ਰਾਈਲੀ ਇੰਟੈਲੀਜੈਂਸ ਨੇ ਇਹ ਜਾਣਕਾਰੀ ਇੰਨੀ ਕੁ ਡੀਪਲੀ ਕਲੈਕਟ ਕੀਤੀ ਸੀ ਕਿ ਇਜਿਪਟ ਦੇ ਹਰ ਪਲੇਨ ਦਾ ਨਾਮ ਤੇ ਲੋਕੇਸ਼ਨ, ਹਰ ਇੱਕ ਪਾਇਲਟ ਦਾ ਰੈਂਕ ਤੇ ਈਵਨ ਹਰ ਇੱਕ ਦੀ ਆਵਾਜ਼ ਤੱਕ ਆਇਡੈਂਟੀਫਾਈ ਕਰ ਲਈ ਗਈ। ਇਹ ਸਾਰੀ ਜਾਣਕਾਰੀ ਉਹਨਾਂ ਦੇ ਫਿੰਗਰ ਟਿਪਸ ਤੇ ਸੀ। 에ਅਰ ਫੋਰਸ ਦੀ ਲੜਾਈ ਲਈ ਪ੍ਰੈਕਟਿਸ ਇੰਨੀ ਕੁ ਸੀ ਕਿ ਉਹ ਐਮੂਨੀਸ਼ਨ ਤੇ ਫਿਊਲ ਤੋਂ ਪੂਰੀ ਤਰ੍ਹਾਂ ਖਾਲੀ 에ਅਰਕ੍ਰਾਫਟ ਨਾਲ ਵੀ ਡੀਲ ਕਰ ਸਕਦੇ ਸੀ, ਅਤੇ ਉਹ ਟ੍ਰੇਨਡ ਇੰਨੇ ਕੁ ਜ਼ਿਆਦਾ ਹੋ ਗਏ ਕਿ ਇੱਕ ਖਾਲੀ 에ਅਰਕ੍ਰਾਫਟ ਨੂੰ 8 ਮਿੰਟਸ ਦੇ ਵਿੱਚ ਟੇਕ ਆਫ ਦੇ ਲਈ ਰੈਡੀ ਕਰ ਸਕਦੇ ਸਨ। 5th of June 1967 ਮੰਡੇ ਮਾਰਨਿੰਗ ਦਾ ਟਾਈਮ ਸੀ ਅਤੇ ਆਪਰੇਸ਼ਨ ਸਵੇਰੇ 7:45 ਤੇ ਸਟਾਰਟ ਕਰਨਾ ਸੀ। ਇਸੇ ਯੁੱਧ ਵਿੱਚ ਹਿੱਸਾ ਲੈਣ ਵਾਲੇ ਪਾਇਲਟ ਰੈਨ ਗੌਰਨ ਦੱਸਦੇ ਹਨ ਕਿ ਸਾਨੂੰ ਅਹਿਸਾਸ ਸੀ ਕਿ ਉਹ ਸਮਾਂ ਆ ਗਿਆ ਹੈ ਜਿਸ ਦਾ ਕਿ ਸਾਨੂੰ ਇੰਤਜ਼ਾਰ ਸੀ। ਸਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਸੀ, ਸਗੋਂ ਪਰਵਾਹ ਇਸ ਗੱਲ ਦੀ ਸੀ ਕਿ ਕੀ ਹੋਵੇਗਾ ਜੇਕਰ ਅਸੀਂ ਆਪਣੀਆਂ ਡਿਊਟੀਆਂ ਬੈਸਟ ਪੋਸੀਬਲ ਵੇ 'ਚ ਪਰਫਾਰਮ ਨਾ ਕਰ ਪਾਏ। ਹੌਸਲੇ ਦਾ ਇਹ ਲੈਵਲ ਸੀ ਇਜ਼ਰਾਈਲੀ 에ਅਰ ਫੋਰਸ ਦੇ ਹਰ ਇੱਕ ਪਾਇਲਟ ਦਾ। ਮੋਤੀ ਹੁੱਡ 에ਅਰ ਫੋਰਸ ਦੇ ਕਮਾਂਡਰ, ਜਿਨ੍ਹਾਂ ਨੇ ਬੇਮਿਸਾਲ ਪਰਫਾਰਮ ਕੀਤਾ ਅਤੇ ਲਾਜਵਾਬ ਤਰੀਕੇ ਨਾਲ ਇਜ਼ਰਾਈਲੀ 에ਅਰ ਫੋਰਸ ਨੂੰ ਲੀਡ ਕੀਤਾ। ਸੋ ਮਿਸ਼ਨ ਵਾਲੇ ਦਿਨ ਮੋਤੀ ਹੁੱਡ ਨੇ ਅਕੋਰਡਿੰਗ ਟੂ ਪਲਾਨ ਸਭ ਨੂੰ ਗਾਈਡ ਕੀਤਾ ਕਿ ਕੋਈ ਵੀ ਰੇਡੀਓ ਸਿਸਟਮ ਨੂੰ ਐਕਟਿਵ ਨਹੀਂ ਰੱਖਿਆ ਜਾਵੇਗਾ, ਜੋ ਕਿ ਇੱਕ 에ਅਰਕ੍ਰਾਫਟ ਉਡਾਉਣ ਲਈ ਸਭ ਤੋਂ ਜ਼ਰੂਰੀ ਹੁੰਦਾ ਹੈ। ਇਸ ਲਈ ਕੋਈ ਵੀ ਪਾਇਲਟ ਆਪਸ ਵਿੱਚ ਜਾਂ ਕੰਟਰੋਲ ਰੂਮ ਨਾਲ ਕਮਿਊਨੀਕੇਟ ਨਹੀਂ ਕਰ ਸਕੇਗਾ, ਤਾਂ ਕਿ ਦੁਸ਼ਮਣ ਦਾ ਰਡਾਰ ਸਿਸਟਮ ਹਵਾ ਵਿੱਚ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਨੂੰ ਕੈਚ ਨਾ ਕਰ ਸਕੇ। 에ਅਰਕ੍ਰਾਫਟ ਨੂੰ 0 ਐਲਟੀਟਿਊਡ ਤੇ ਉਡਾਉਣਾ ਪਵੇਗਾ, ਮਤਲਬ ਇੰਨਾ ਲੋ ਪੁਆਇੰਟ ਤੇ ਜਿੰਨਾ ਕਿ ਇੱਕ 에ਅਰਕ੍ਰਾਫਟ ਉੱਡ ਸਕਦਾ ਹੈ। ਜੇਕਰ ਕਿਸੇ ਵੀ ਪਾਇਲਟ ਦਾ 에ਅਰਕ੍ਰਾਫਟ ਕ੍ਰੈਸ਼ ਹੋਣ ਜਾ ਰਿਹਾ ਹੈ ਜਾਂ ਕੋਈ ਹੋਰ ਮਿਸਹੈਪਨਿੰਗ ਹੁੰਦੀ ਹੈ, ਤੁਸੀਂ ਕਿਸੇ ਨੂੰ ਵੀ ਰਿਪੋਰਟ ਨਹੀਂ ਕਰੋਗੇ। ਤੁਸੀਂ ਬਸ ਆਪਣੇ ਟਾਰਗੇਟ ਤੱਕ ਪਹੁੰਚਣਾ ਹੈ ਅਤੇ ਦੁਸ਼ਮਣ ਦੇ 에ਅਰਕ੍ਰਾਫਟਸ ਨੂੰ ਗਰਾਊਂਡ ਤੇ ਹੀ ਡਿਸਟਰੋਏ ਕਰਨਾ ਹੈ। ਇਹ ਵੀ ਕਿਹਾ ਗਿਆ ਕਿ ਮਿਸ਼ਨ ਸਭ ਤੋਂ ਇੰਪੋਰਟੈਂਟ ਹੈ, ਜਿਸ ਕਰਕੇ ਕਿਸੇ ਵੀ ਐਮਰਜੈਂਸੀ ਦੇ ਟਾਈਮ, ਸੇ ਫਾਰ ਐਗਜ਼ਾਮਪਲ ਸਾਡਾ ਕੋਈ ਪਾਇਲਟ ਦੁਸ਼ਮਣ ਦੇ ਟਾਰਗੇਟ ਤੇ ਹੈ ਅਤੇ ਉਸ ਦਾ 에ਅਰਕ੍ਰਾਫਟ ਕ੍ਰੈਸ਼ ਹੋਣ ਜਾ ਰਿਹਾ ਹੈ, ਤੁਸੀਂ ਉਸ ਨੂੰ ਵਾਰਨਿੰਗ ਨਹੀਂ ਦਿਓਗੇ, ਉਸ ਨੂੰ ਜਸਟ ਕ੍ਰੈਸ਼ ਹੋਣ ਦਿਓਗੇ। ਕਮਾਂਡਰ ਮੋਤੀ ਹੁੱਡ ਦੇ ਅਨੁਸਾਰ, ਹਾਂ ਸੁਣਨ ਵਿੱਚ ਇਹ ਬਹੁਤ ਹੀ ਕਰੂਅਲ ਲੱਗ ਰਿਹਾ ਹੈ, ਪਰ ਅਸੀਂ ਕਿਸੇ ਵੀ ਤਰ੍ਹਾਂ ਆਪਰੇਸ਼ਨ ਨੂੰ ਡਿਸਰਪਟ ਨਹੀਂ ਹੋਣ ਦੇਣਾ। ਤੁਸੀਂ ਬਸ ਸਭ ਛੱਡ ਕੇ ਅੱਗੇ ਵਧਣਾ ਅਤੇ ਲੜਨਾ ਹੈ। ਇਜ਼ਰਾਈਲ ਵੱਲੋਂ ਸਾਰੇ ਹੀ 196 ਕੰਬੈਟ ਪਲੇਨਸ ਸਟ੍ਰਾਈਕ ਲਈ ਯੂਜ਼ ਕੀਤੇ ਗਏ, ਸਿਰਫ 12 ਨੂੰ ਇਜ਼ਰਾਈਲ ਦੇ ਡਿਫੈਂਸ ਲਈ ਛੱਡ ਕੇ। ਪਲੇਨਸ ਮੈਡੀਟਰੇਨੀਅਨ ਦੀ ਸਰਫੇਸ ਦੇ ਬਿਲਕੁਲ ਨਜ਼ਦੀਕ ਉੱਡ ਰਹੇ ਸਨ। ਇਜਿਪਟ ਦਾ ਰਡਾਰ ਸਿਸਟਮ ਤਾਂ ਉਹਨਾਂ ਨੂੰ ਡਿਟੈਕਟ ਨਹੀਂ ਕਰ ਸਕਿਆ, ਪਰ ਸਵੇਰੇ 8:15 ਤੇ ਜਾਰਡੇਨੀਅਨ ਰਡਾਰ ਸਿਸਟਮ ਨੇ ਮੈਡੀਟਰੇਨੀਅਨ ਸੀ ਤੇ ਪਲੇਨ ਦੀ ਅਨਯੂਜ਼ੁਅਲ ਕਨਸੈਂਟਰੇਸ਼ਨ ਨੂੰ ਡਿਟੈਕਟ ਕੀਤਾ ਅਤੇ ਉੱਥੋਂ ਦੁਸ਼ਮਣਾਂ ਦੀ ਗਲਤੀਆਂ ਦੀ ਸੀਰੀਜ਼ ਸ਼ੁਰੂ ਹੋ ਗਈ। ਇਸ ਬਾਰੇ ਕੈਰੋ ਵਿੱਚ ਇਜਿਪਟ ਦੇ ਡਿਫੈਂਸ ਮਿਨਿਸਟਰ ਨੂੰ ਸੁਚੇਤ ਕਰਨ ਦੇ ਲਈ ਜਾਰਡਨ ਦੇ ਰੇਡੀਓ ਸਿਸਟਮ ਨੇ ਗ੍ਰੇਪ ਸ਼ਬਦ ਯੂਜ਼ ਕੀਤਾ, ਜਿਸ ਕੋਡ ਵਰਡ ਦਾ ਮਤਲਬ ਸੀ ਵਾਰ। ਪਰ ਇਜਿਪਟੀਅਨਸ ਇੱਕ ਦਿਨ ਪਹਿਲਾਂ ਹੀ ਵਾਰ ਲਈ ਯੂਜ਼ ਕੀਤਾ ਜਾਣ ਵਾਲਾ ਇਹ ਕੋਡ ਵਰਡ ਚੇਂਜ ਕਰ ਚੁੱਕੇ ਸਨ, ਜਾਰਡਨ ਨੂੰ ਇਸ ਬਾਰੇ ਅਪਡੇਟ ਕੀਤੇ ਬਿਨਾਂ, ਜਿਸ ਕਰਕੇ ਵਾਰਨਿੰਗ ਨੂੰ ਪਿਕ ਨਹੀਂ ਕੀਤਾ ਗਿਆ। ਪਰ ਜੇਕਰ ਵਾਰਨਿੰਗ ਨੂੰ ਡੀਕੋਡ ਕਰ ਵੀ ਲਿਆ ਜਾਂਦਾ ਤਾਂ ਉੱਥੇ ਕੋਈ ਵੀ ਇਸ ਨੂੰ ਸੁਣਨ ਵਾਲਾ ਨਹੀਂ ਸੀ। देखा आपने लापरवाही का नतीजा है। ਕਿਉਂਕਿ ਇਜਿਪਟ ਦੇ 에ਅਰ ਫੋਰਸ ਕਮਾਂਡਰ ਆਪਣੀ ਡਾਟਰ ਦੀ ਮੈਰਿਜ ਅਤੇ ਗਰਾਊਂਡ ਫੋਰਸ ਕਮਾਂਡਰ ਵੈਕੇਸ਼ਨ ਤੇ ਗਏ ਹੋਏ ਸਨ। ਡਿਫੈਂਸ ਮਿਨਿਸਟਰ ਕੁਝ ਹੀ ਘੰਟੇ ਪਹਿਲਾਂ ਇਹ ਆਰਡਰ ਦੇ ਕੇ ਆਰਾਮ ਕਰਨ ਲਈ ਚਲੇ ਗਏ ਸਨ ਕਿ ਉਹਨਾਂ ਨੂੰ ਡਿਸਟਰਬ ਨਾ ਕੀਤਾ ਜਾਵੇ। ਇਜਿਪਟ ਦੇ ਚੀਫ ਆਫ ਸਟਾਫ ਫੀਲਡ ਮਾਰਸ਼ਲ ਆਮੀਰ ਉਸ ਸਵੇਰ ਕਿਸੇ ਆਲ ਨਾਈਟ ਪਾਰਟੀ ਤੋਂ ਵਾਪਸ ਆ ਰਹੇ ਸਨ, ਪਰ ਇਜ਼ਰਾਈਲੀ 에ਅਰ ਫੋਰਸ ਸਾਹਮਣੇ ਚੈਲੰਜਸ ਫਿਰ ਵੀ ਬਹੁਤ ਸਨ। ਅਕੋਰਡਿੰਗ ਟੂ ਕਮਾਂਡਰ ਮੋਤੀ ਹੁੱਡ, 2 ਤੋਂ 3 ਮਿੰਟ ਦੇ ਡਿਸਟੈਂਸ ਤੋਂ
ਵਿਜ਼ਿਬਿਲਟੀ 1 ਕਿਲੋਮੀਟਰ ਤੱਕ ਘਟ ਗਈ। ਫਿਰ ਵੀ ਇਜ਼ਰਾਈਲੀ 에ਅਰ ਫੋਰਸ ਨੇ ਇਜਿਪਟ ਦੀ 90% 에ਅਰ ਫੋਰਸ ਨੂੰ ਗਰਾਊਂਡ ਤੇ ਹੀ ਤਬਾਹ ਕਰ ਦਿੱਤਾ। ਉੱਪਰੋਂ ਡਿਫੈਂਸ ਕਵਰ ਨਾ ਹੋਣ ਕਰਕੇ ਇਜਿਪਟੀਅਨ ਆਰਮੀ ਦੇਖਦੀ ਹੀ ਰਹਿ ਗਈ ਅਤੇ ਹਾਲਾਤ ਕਾਫੀ ਵਲਨਰੇਬਲ ਹੋ ਗਏ। 3 ਦਿਨਾਂ ਵਿੱਚ ਇਜ਼ਰਾਈਲ ਨੇ ਨਾ ਸਿਰਫ 에ਅਰ ਫੋਰਸ ਤੇ ਹੀ ਸਗੋਂ ਗਰਾਊਂਡ ਤੇ ਵੀ ਸ਼ਾਨਦਾਰ ਜਿੱਤ ਹਾਸਲ ਕੀਤੀ। ਗਾਜ਼ਾ ਸਟ੍ਰਿਪ ਅਤੇ ਸਾਰਾ ਸਿਨਾਈ ਪੈਨਿਨਸੂਲਾ ਸਵਿਜ਼ ਕੈਨਾਲ ਦੇ ਈਸਟ ਬੈਂਕ ਤੱਕ ਕੈਪਚਰ ਕਰ ਲਿਆ ਗਿਆ। ਜਾਰਡਨ ਇਜਿਪਟ ਦੀ ਸਪੋਰਟ ਲਈ ਅੱਗੇ ਵਧਿਆ। ਇਜ਼ਰਾਈਲ ਦੀ ਜਾਰਡਨ ਦੇ ਕਿੰਗ ਹੁਸੈਨ ਨੂੰ ਵਾਰਨਿੰਗ ਦੇ ਬਾਵਜੂਦ ਵੀ ਜਾਰਡੇਨੀਅਨ ਫੋਰਸਸ ਲਈ ਈਸਟਰਨ ਫਰੰਟ ਖੋਲ ਦਿੱਤਾ ਗਿਆ ਤਾਂ ਕਿ ਜੈਰੂਸਲਮ ਤੇ ਅਟੈਕ ਕੀਤਾ ਜਾ ਸਕੇ। ਪਰ 7 ਜੂਨ 1967 ਨੂੰ ਇਜ਼ਰਾਈਲੀ 에ਅਰ ਫੋਰਸ ਨੇ ਜਾਰਡੇਨੀਅਨ ਫੋਰਸਸ ਨੂੰ ਵੀ ਈਸਟ ਜੈਰੂਸਲਮ ਅਤੇ ਵੈਸਟ ਬੈਂਕ ਦੇ ਜ਼ਿਆਦਾਤਰ ਹਿੱਸਿਆਂ ਚੋਂ ਬਾਹਰ ਹੋਣ ਲਈ ਮਜਬੂਰ ਕਰ ਦਿੱਤਾ। ਆਪਣੀ ਅਜਿਹੀ ਹਾਰ ਕਰਕੇ ਇਜਿਪਟੀਅਨ ਪ੍ਰੈਜ਼ੀਡੈਂਟ ਨੇ ਰੈਜ਼ਿਗਨੇਸ਼ਨ ਅਨਾਉਂਸ ਕਰ ਦਿੱਤਾ, ਪਰ ਬਾਅਦ ਵਿੱਚ ਕਈ ਕਾਰਨਾਂ ਕਰਕੇ ਹੀ ਰਿਮੇਨਡ ਇਨ ਹਿਸ ਆਫਿਸ। UN ਸਿਕਿਉਰਿਟੀ ਕਾਉਂਸਲ ਨੇ 7 ਜੂਨ 1967 ਨੂੰ ਸੀਜ਼ ਫਾਇਰ ਐਲਾਨ ਕਰ ਦਿੱਤਾ ਤਾਂ ਕਿ ਵਾਰ ਨੂੰ ਰੋਕਿਆ ਜਾ ਸਕੇ। ਇਜ਼ਰਾਈਲ ਅਤੇ ਜਾਰਡਨ ਨੇ ਉਸੇ ਦਿਨ ਸੀਜ਼ ਫਾਇਰ ਐਕਸੈਪਟ ਕਰ ਲਿਆ ਅਤੇ ਇਜਿਪਟ ਨੇ ਅਗਲੇ ਦਿਨ ਮਤਲਬ 8 ਜੂਨ 1967 ਨੂੰ ਸੀਰੀਆ, ਜਿਸ ਨੇ ਇਜਿਪਟ ਦੀ ਸਪੋਰਟ ਕਰਨ ਦਾ ਫੈਸਲਾ ਕੀਤਾ ਸੀ, ਅਗਲੇ ਕੁਝ ਸਮੇਂ ਲਈ ਨਾਰਦਰਨ ਇਜ਼ਰਾਈਲ ਦੇ ਵਿਲੇजेस ਵਿੱਚ ਆਪਣੀ ਪ੍ਰੈਜ਼ੈਂਸ ਕੰਟੀਨਿਊ ਰੱਖਦਾ ਹੈ ਅਤੇ ਫਾਈਨਲੀ ਉਹ ਵੀ 10 ਜੂਨ 1967 ਨੂੰ ਸੀਜ਼ ਫਾਇਰ ਐਕਸੈਪਟ ਕਰ ਲੈਂਦਾ ਹੈ ਅਤੇ ਜਿੱਤ ਇਜ਼ਰਾਈਲ ਦੀ ਹੁੰਦੀ ਹੈ। ਅਰਬ ਕੰਟਰੀਜ਼ ਨੂੰ ਜੋ ਲਾਸ ਸਹਿਣਾ ਪਿਆ ਉਹ ਬਹੁਤ ਡਿਜ਼ਾਸਟਰਸ ਸੀ। ਇਜਿਪਟ ਦੇ 11,000 ਤੋਂ ਜ਼ਿਆਦਾ ਕੈਜੂਅਲਟੀਜ਼ ਸਨ, ਜਾਰਡਨ ਦੇ 6,000 ਤੇ ਸੀਰੀਆ ਦੇ 1,000। ਦੂਸਰੇ ਪਾਸੇ ਇਜ਼ਰਾਈਲ ਦੇ ਕੈਜੂਅਲਟੀਜ਼ ਦੀ ਗਿਣਤੀ 700 ਸੀ। ਇਸ ਤੋਂ ਬਿਨਾਂ ਇਜ਼ਰਾਈਲੀ 에ਅਰ ਫੋਰਸ ਨੇ ਦੁਸ਼ਮਣਾਂ ਦੇ 452 ਪਲੇਨਸ ਡਿਸਟਰੋਏ ਕਰ ਦਿੱਤੇ, ਜਦਕਿ ਉਹਨਾਂ ਦੇ ਆਪਣੇ 46 ਪਲੇਨਸ ਤਬਾਹ ਹੋਏ। ਇਸ ਜਿੱਤ ਬਾਰੇ ਇਜ਼ਰਾਈਲੀ 에ਅਰ ਫੋਰਸ ਕਮਾਂਡਰ ਮੋਤੀ ਹੁਡ ਕਹਿੰਦੇ ਹਨ, what was the thing which made it possible so successful? I would answer it in one word: simplicity. I know there is a lot of stories about secret weapons which we used, and but we didn't actually. We used the spirit, we used the standard of flying, and we used another thing which maybe doesn't exist in any other air forces in the world, and we call it the no alternative. And when you don't have alternatives, you can achieve such achievements as we did in this war. ਸੋ ਉਮੀਦ ਹੈ ਕਾਫੀ ਕੁਝ ਸਿੱਖਣ ਨੂੰ ਵੀ ਮਿਲਿਆ ਹੋਵੇਗਾ ਅਤੇ ਵੀਡੀਓ ਵਧੀਆ ਵੀ ਲੱਗੀ ਹੋਵੇਗੀ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਆਪਣੀ ਸਕਰੀਨ ਤੇ ਨਜ਼ਰ ਆ ਰਹੇ ਥੰਬਨੇਲਸ ਨੂੰ ਕਲਿੱਕ ਕਰ ਸਕਦੇ ਹੋ। ਸਕਰੀਨ ਤੇ ਨਜ਼ਰ ਆ ਰਹੇ ਚੈਨਲ ਦੇ ਆਈਕਨ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰੀਆਂ ਹੀ ਵੀਡੀਓਜ਼ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ। ਧੰਨਵਾਦ।